जल्दी जल्दी खा, हुण असीं भी खाना कुछ, सानूं भुख लगी। सत श्री अकाल जी सारिਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਾਣੇ? आई होप ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। सो ਅੱਜ ਸਾਡਾ ਅਚਾਨਕ ਹੀ ਪਲਾਨ ਬਣ ਗਿਆ ਸ਼ਹਿਰ ਜਾਣ ਦਾ। ਪਹਿਲਾਂ ਤਾਂ ਹਰਫ ਨੂੰ ਜਿਹੜੀ ਮੈਡੀਸਨ ਦਵਾਉਣੀ ਸੀਗੀ, ਕੱਲ ਦਵਾਉਣੀ ਸੀ ਇਹਨੂੰ ਮੈਡੀਸਨ, ਪਰ ਕੱਲ ਹੀ ਅਸੀਂ ਡਾਕਟਰ ਨੂੰ ਕਾਲ ਕਰਕੇ ਪੁੱਛਿਆ ਤੇ ਉਹ ਕਹਿੰਦੇ ਵੀ ਜਿਹੜੇ ਡਾਕਟਰ ਸਾਹਿਬ ਆ, ਕਿਉਂਕਿ ਕੱਲ ਸੰਡੇ ਸੀਗਾ, ਫਿਰ ਵੀ ਸਦਿਆਂ ਉੱਠ ਖੜਦੇ ਆ, ਯਾਨੀ ਕਿ ਮਿਲਣੇ ਨਹੀਂ ਸੀ ਫਿਰ ਆਪਾਂ ਨੂੰ ਸ਼ਾਮ ਨੂੰ ਉਹ। ਤੇ ਹਰਫ ਦੇ ਥੋੜੀ ਅੱਖਾਂ 'ਚ ਖਾਰਿਸ਼ ਹੋਈ ਜਾਂਦੀ ਸੀ 3-4 ਦਿਨਾਂ ਤੋਂ, ਤੇ ਅਸੀਂ ਕਿਹਾ ਵੀ ਚਲੋ ਚੈੱਕਅਪ ਕਰਾ ਲਈਏ ਬੱਚੇ ਦਾ, ਹਨਾ, ਕਿਉਂਕਿ ਇਹਦੇ ਐਗਜ਼ਾਮ ਹੈ ਜਿਹੜੇ ਉਹ ਵੀ ਸਟਾਰਟ ਹੋਣ ਵਾਲੇ ਨੇ, ਬਸ 2-3 ਦਿਨ ਰਹਿ ਗਏ ਐਗਜ਼ਾਮ ਸਟਾਰਟ ਹੋਣ 'ਚ। ਤੇ ਫਿਰ ਪਹਿਲਾਂ ਤਾਂ ਇਹ ਇਕੱਲੇ ਦਵਾਈ ਦਵਾ ਲਿਆਉਂਦੇ ਹਰਫ ਨੂੰ, ਫਿਰ ਇਹ ਕਹਿੰਦੇ ਤੁਸੀਂ ਵੀ ਨਾਲ ਚੱਲੋ। ਕਾਫੀ ਦਿਨ ਹੋ ਗਏ ਸੀ ਮੈਂ ਸੈਰ ਨਹੀਂ ਗਈ ਸੀਗੀ ਤੇ ਘਰੇ ਬੈਠੀ ਸੀ, ਬਸ ਘਰ ਦੇ ਕੰਮ ਧੰਦੇ 'ਚ ਸਾਰਾ ਦਿਨ ਤੁਹਾਨੂੰ ਪਤਾ ਉਹੀ ਰੂਟੀਨ ਹੁੰਦਾ ਹੈ ਨਾ, ਤੇ ਬਸ ਕੰਮ ਧੰਦਾ ਕਰ ਲਿਆ ਘਰ ਦਾ, ਤੇ ਉਹੀ ਮੇਨ ਜਿਹੜਾ ਰੋਟੀ ਟੁੱਕ ਬਣਾਉਣਾ, ਡਿਨਰ ਲੰਚ ਸਾਰਾ ਮਤਲਬ ਉਹੀ ਹੁੰਦਾ। ਸੋ ਕਹਿੰਦੇ ਚਲੋ ਵੀ ਨਾਲੇ ਘੁੰਮ ਫਿਰ ਆਵਾਂਗੇ, ਹਨਾ। ਤੇ ਹੁਣ ਨਾ ਸ਼ਾਮ ਦਾ ਟਾਈਮ ਹੋ ਚੁੱਕਿਆ ਜੀ, 4:30 ਵੱਜ ਚੁੱਕੇ ਨੇ। ਸੋ ਘਰ ਦਾ ਪਸ਼ੂ ਢਾਣੀ ਦਾ ਚਾਰਾ ਪਾਉਣਾ ਸੀਗਾ ਤੇ ਨਿੱਕੇ ਮੋਟੇ ਜਿਹੜੇ ਕੰਮ ਕਰਨੇ ਸੀਗੇ, ਸੋ ਘਰ ਦੇ ਕਰਕੇ ਤੇ ਫਰੀ ਹੋ ਕੇ ਘਰੋਂ ਨਿਕਲੇ ਆ। ਸੋ ਅਜੇ ਕੋਈ ਪਲਾਨ ਨਹੀਂ, ਕਿਵੇਂ ਕੁਛ ਨਹੀਂ ਵੀ ਕਿੱਥੇ ਘੁੰਮਾਂਗੇ ਜਾਂ ਕਿੱਥੇ ਜਾਵਾਂਗੇ। ਥੋੜੀ ਸ਼ਾਪਿੰਗ ਕਰਨੀ ਹੈ ਮੈਂ, ਇੱਕ ਕਾਫੀ ਟਾਈਮ ਤੋਂ ਮੈਂ ਚੀਜ਼ ਲੈਣੀ ਸੀਗੀ ਘਰੇ ਆਪਦੇ, ਤੇ ਉਹ ਮੇਰਾ ਮਤਲਬ ਪਲਾਨ ਬਣਦਾ ਸੀਗਾ ਲੈਣ ਦਾ ਵੀ, ਚੀਜ਼ ਲੈ ਲੂੰਗੀ, ਪਰ ਕਈ ਵਾਰ ਲੈ ਨਹੀਂ ਸਕਦੀ ਸੀ ਮੈਂ, ਬਸ ਉਹੀ ਕਈ ਵਾਰ ਚੇਂਜ ਹੋ ਜਾਂਦਾ ਪਲਾਨ, ਵੀ ਨਹੀਂ ਲੈਣੀ ਫੇਰ ਲੈ ਲਾਂਗੇ। ਸੋ ਐਂ ਕਰਦੇ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਲੈ ਨਹੀਂ ਸਕਦੇ। ਤੇ ਹੁਣ ਅੱਜ ਮੈਂ ਉਹ ਚੀਜ਼ ਵੀ ਖਰੀਦੂੰਗੀ ਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਵੀ ਮੈਂ ਕਿਹੜੀ ਚੀਜ਼ ਹੈ ਜਿਹੜੀ ਕਾਫੀ ਟਾਈਮ ਦੀ ਖਰੀਦਣ ਨੂੰ ਫਿਰਦੀ ਸੀ ਤੇ ਘਰ ਵਾਸਤੇ, ਤੇ ਅੱਜ ਮੈਂ ਉਹ ਚੀਜ਼ ਖਰੀਦੂੰਗੀ। ਸੋ ਅਸੀਂ ਜਾ ਰਹੇ ਹਾਂ ਸ਼ਹਿਰ ਤੇ ਪੂਰੀ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿੱਥੇ ਕਿੱਥੇ ਜਾਵਾਂਗੇ, ਸ਼ਹਿਰ ਤੇ ਘੁੰਮਣ ਮਤਲਬ ਕਿੱਥੇ ਜਾਵਾਂਗੇ। ਸੋ ਵੀਡੀਓ ਦੇ ਨਾਲ ਬਣੇ ਰਹੋ ਜੀ ਤੇ ਵੀਡੀਓ ਨੂੰ ਇੰਜੋਏ ਕਰੋ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਤੁਸੀਂ ਘੰਟੀ ਦਾ ਆਈਕਨ ਜ਼ਰੂਰ ਦੱਬਣਾ ਹੈ। ਘੰਟੀ ਦਾ ਆਈਕਨ ਦੱਬਣ ਨਾਲ ਤੁਹਾਡਾ ਇਹ ਫਾਇਦਾ ਹੋਊਗਾ ਵੀ ਜਿਹੜੀ ਵੀ ਮੈਂ ਲੇਟੈਸਟ ਵੀਡੀਓ ਪਾਉਂਗੀ, ਅਪਲੋਡ ਕਰੂੰਗੀ ਲੇਟੈਸਟ ਵੀਡੀਓ, ਉਹ ਤੁਹਾਡੇ ਕੋਲ ਜਿਹੜੀ ਜਲਦ ਤੋਂ ਜਲਦ ਪਹੁੰਚ ਜਾਇਆ ਕਰੂਗੀ। ਤੇ ਇੱਕ ਗੱਲ ਹੋਰ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਜਿਹੜਾ ਮੇਰਾ ਬਲੈਕ ਸੂਟ ਦੇ ਨਾਲ ਇਹ ਵਾਲੇ ਦੁਪੱਟੇ ਦਾ ਕੰਟਰਾਸਟ ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਉਂਕਿ ਮੇਰੇ ਕਾਫੀ ਵਿਊਵਰਸ ਹੈ ਜਿਹੜੇ ਮੇਰੇ ਬਲੈਕ ਸੂਟ ਨੂੰ ਕਾਫੀ ਉਹਨਾਂ ਨੇ ਪਸੰਦ ਕੀਤਾ। ਸੋ ਮੈਂ ਇਹਦੇ ਨਾਲ ਕੰਟਰਾਸਟ ਹੈ ਜਿਹੜਾ ਕਈ ਵਾਰ ਅਲੱਗ-ਅਲੱਗ ਬਣਾ ਲੈਂਦੀ ਹੁੰਦੀ ਹਾਂ, 2-3 ਵਾਰੀ ਮੈਂ ਚੇਂਜ ਕਰ ਦਿੰਦੀ ਹੁੰਦੀ ਹਾਂ ਕੰਟਰਾਸਟ। ਸੋ ਵਧੀਆ ਰਹਿੰਦਾ ਹੈ ਨਾ, ਨਵੀਂ ਚੀਜ਼ ਆਪਾਂ ਟਰਾਈ ਕਰਦੇ ਰਹਿੰਦੇ ਹਾਂ। ਸੋ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਚਲੋ ਲਓ ਜੀ, ਹਰਫ ਨੂੰ ਮੈਡੀਸਨ ਦਵਾਤੀ ਹੈ। ਸੋ ਹਰਫ ਦੀਆਂ ਅੱਖਾਂ ਡਾਕਟਰ ਕਹਿੰਦੇ ਬਿਲਕੁਲ ਸਹੀ ਹੈ, ਚੈੱਕਅਪ ਕਰ ਲਿਆ ਉਹਨਾਂ ਨੇ, ਤੇ ਬਸ ਇੱਕ ਦਵਾਈ ਦਿੱਤੀ ਹੈ, ਡ੍ਰੌਪਸ ਦਿੱਤੀਆਂ ਇਹਨੂੰ। ਤੇ ਹੁਣ ਮੈਂ ਕੱਪੜੇ ਫੜਾਉਣੇ ਆ ਅੰਕਲ ਦੇ, ਜਾਵਾਂਗੇ ਆਪਾਂ। ਤੇ ਮੇਰੇ ਸੂਟ ਸੀਗੇ ਜਿਹੜੇ ਗਰਮੀਆਂ ਵਾਲੇ, ਉਹ ਮੇਰੇ ਕੋਲੇ ਪਏ ਆ। ਸੋ ਮੈਂ ਘਰੇ ਸਟਿਚ ਨਹੀਂ ਕਰ ਸਕੀ, ਇੱਕ ਤਾਂ ਮੇਰਾ ਟਾਈਮ ਨਹੀਂ ਲੱਗਿਆ, ਇੱਕ ਮੈਨੂੰ ਥੋੜੀ ਜਿਹੀ ਮੇਰੇ ਵੀ ਜਿਹੜੀ ਸਰਵਾਈਕਲ ਦੀ ਤੁਹਾਨੂੰ ਦੱਸਿਆ ਸੀ ਪ੍ਰੋਬਲਮ ਸੀਗੀ। ਸੋ ਫਿਰ ਮੈਂ ਪੰਗਾ ਲੈਤਾ ਹੀ ਨਹੀਂ, ਮੈਂ ਕਿਹਾ ਵੀ ਦੂਜਾ ਕੰਮ ਧੰਦਾ ਵੀ ਮੈਨੂੰ ਔਖਾ ਹੋ ਜਾਂਦਾ ਨਾ ਕਰਨਾ, ਤੇ ਮੈਂ ਅੰਕਲ ਤੋਂ ਸਟਿਚ ਕਰਵਾ ਲੈਂਦੀ ਹਾਂ। ਤੇ ਹੁਣ ਅੰਕਲ ਕੋਲੇ ਕੱਪੜੇ ਫੜਾਉਣ ਜਾਂਦੇ ਆ। ਚੱਲ ਮੈਂ ਵੀ ਉਤਰਦੀ ਹਾਂ, ਪਰਸ ਮੇਰਾ ਛਿਪੇ। ਸਾਡਾ ਕੰਮ ਹੀ ਇਹ ਹੈ ਕਿ ਨਹੀਂ ਅੰਕਲ? ਹੋਰ ਦੱਸੋ ਜੀ, ਠੀਕ ਹੋ? हाँ एक कमीज है जी, हाँ सलवार है। कितना नंबर है? 22 अंकल। हाँ जी। बाजू की पौनी? हाँ पौनी है। लो जी, हनेरा हो गया इतने, तो हम मैं इतने पूजा करनी है रेडी, तो आके काफ़ी हनेरा हो गया, खाना पीना सी कुछ। इधर हरफ भी खाऊगा। हरफ की खाना है? चलो उधर चले गए, इधर आ जाओ, इधर इधर मच्छर है इतने इन्ना है ना, ताइयों आह किता भैया फ्लेवर किहड़े आ? मैंगो मैंगो है, मैंगो है। हरफ तू नहीं खांदा? वो ट्रेन है ना थोड़ी ऐसे फोटो बहुत सोहनी होनी करदा नेरा।
ਲਓ ਜੀ ਹੁਣ ਮੈਂ ਇੱਥੇ ਇੱਕ ਫਲੂਦੇ ਦਾ ਜਿਹੜਾ ਗਲਾਸ ਬਣਵਾ ਲੈਣੀ ਆ। ਸੋ ਸ਼ਾਮ ਦਾ ਟਾਈਮ ਹੋ ਚੁੱਕਿਆ, ਥੋੜਾ ਜਿਹਾ ਘਰੋਂ ਆ ਜਿਹੜਾ ਆਪਾਂ ਸ਼ਾਮ ਨੂੰ ਹੀ ਤੁਰੇ ਸੀ ਕੰਮ ਧੰਦਾ ਨਿਬੇੜ ਕੇ, ਤੇ ਬਹੁਤ ਜ਼ਿਆਦਾ ਟੇਸਟੀ ਬਣਾਉਂਦੇ ਨੇ ਭਈਆ। ਤੇ ਮੈਂ ਆਪਣੇ ਲਈ ਇੱਕ ਗਲਾਸ ਬਣਵਾ ਲੈਣੀ ਆ। ਪਹਿਲਾਂ ਹਰਫ ਦੇ ਪਾਪਾ ਵੀ ਆਪਣੇ ਲਈ ਇੱਕ ਗਲਾਸ ਬਣਵਾ ਲੈਂਦੇ ਹੁੰਦੇ ਆ। ਅੱਜ ਕਹਿੰਦੇ ਵੀ ਅਸੀਂ ਆ ਜਿਹੜੇ ਗੋਲ ਗੱਪੇ ਖਾਵਾਂਗੇ, ਮੈਂ ਤੇ ਹਰਫ ਤੇ ਤੁਸੀਂ ਇਕੱਲੇ ਆਪਣੇ ਲਈ ਇੱਕ ਗਲਾਸ ਬਣਵਾ ਲਓ। ਸੋ ਬਹੁਤ ਹੀ ਵਧੀਆ ਟੇਸਟ ਹੈ ਇੱਥੇ। ਤੇ ਮੈਂ ਆਪਣੇ ਲਈ ਇੱਕ ਗਲਾਸ ਬਣਵਾ ਲੈਂਦੀ ਹਾਂ। ਮੈਂ ਸਟ੍ਰਾਬੇਰੀ ਫਲੇਵਰ ਬਣਵਾਇਆ, ਭਈਆ ਕੋਲੇ ਪਾਈਨਐਪਲ, ਮੈਂਗੋ, ਗੁਲਕੰਦ ਬਹੁਤ ਜ਼ਿਆਦਾ ਫਲੇਵਰ ਨੇ, ਚਾਕਲੇਟ ਫਲੇਵਰ ਵੀ ਇਹਨਾਂ ਕੋਲੇ। ਸੋ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ। ਕਈ ਵਾਰ ਇਕੱਲੇ ਹਰਫ ਦੇ ਪਾਪਾ ਸ਼ਹਿਰ ਆਉਂਦੇ ਆ ਤਾਂ ਮੈਂ ਇਹਨਾਂ ਨੂੰ ਕਹਿ ਦਿੰਦੀ ਹੁੰਦੀ ਹਾਂ ਵੀ ਤੁਸੀਂ ਮੇਰੇ ਲਈ ਇੱਕ ਜਿਹੜਾ ਫਲੂਦੇ ਦਾ ਗਲਾਸ ਹੈ ਪੈਕ ਕਰਵਾ ਕੇ ਜ਼ਰੂਰ ਲਿਆ ਦਿਓ। ਤੇ ਕਈ ਵਾਰ ਅਸੀਂ ਸ਼ਾਮ ਨੂੰ ਆਉਣੇ ਆ ਇੱਥੇ ਤਾਂ ਇੱਕ ਇੱਕ ਗਲਾਸ ਅਸੀਂ ਜਿਹੜੀ ਬਣਵਾ ਲੈਂਦੇ ਹੁੰਦੇ ਹਾਂ, ਘਰੇ ਵੀ ਪੈਕ ਕਰਵਾ ਕੇ ਲੈ ਜਾਂਦੇ ਹੁੰਦੇ ਆ। ਫੋਟੋ ਕਲੀਅਰ ਆਊਗੀ? ਫੋਟੋ ਕਲੀਅਰ ਹਟ ਜਾ ਇੱਕ ਮਿੰਟ। दिखाई की पाया हर फट ले ला क्यों? जल्दी जल्दी खा, हुण असीं भी खाना कुछ, सानू भुख लगी ਲਓ ਜੀ ਹੁਣ ਅਸੀਂ ਇੱਥੇ ਆ ਗਏ। ਸਾਡੀ ਫੇਵਰੇਟ ਜਗ੍ਹਾ ਹੈ ਇਹ। ਸੋ ਇੱਥੇ ਬਹੁਤ ਵਧੀਆ ਰਿਲੈਕਸ ਫੀਲ ਹੁੰਦਾ, ਬਹੁਤ ਸੋਹਣੀ ਇਸ ਵੇਲੇ ਸਜਾਵਟ ਹੁੰਦੀ ਹੈ। ਸੋ ਸ਼ਾਮ ਦਾ ਟਾਈਮ ਮੈਨੂੰ ਲੱਗਦਾ 7 ਵੱਜ ਗਏ ਤੇ 6:30 ਹੋਇਆ, 6:30 ਹੋ ਗਏ ਜੀ। ਤੇ ਮੈਂ ਉੱਥੋਂ ਆਈਸਕ੍ਰੀਮ ਖਾ ਲਈ ਸੀ ਫਲੂਦਾ, ਤੇ ਇਹਨਾਂ ਨੇ ਕੁਝ ਹੋਰ ਖਾਣਾ ਸੀ। ਸੋ ਕਹਿੰਦੇ ਵੀ 2 ਮਿੰਟ ਜਿਹੜਾ ਇੱਥੇ ਘੁੰਮਦੇ ਫਿਰਦੇ ਆ। ਸੋ ਬਹੁਤ ਵਧੀਆ ਨਜ਼ਾਰਾ ਇੱਥੋਂ ਦਾ ਤੁਹਾਨੂੰ ਦਿਖਾਉਂਦੇ ਆ। ਸੋ ਸਾਡੀ ਜਿਹੜੀ ਬਹੁਤ ਫੇਮਸ ਜਗ੍ਹਾ ਹੈ ਬਠਿੰਡੇ ਦੇ ਵਿੱਚ, ਸਾਡੀ ਸਿਟੀ ਦੇ ਵਿੱਚ, ਇੱਥੇ ਝੂਟਾ ਨਹੀਂ ਆਏ ਥੋੜੀ ਪਾਪਾ ਹਰ ਛੱਡ ਦੂ ਤੈਨੂੰ ਝੂਟਾ ਦਵਾਉਣ ਵਾਸਤੇ। देख के लिया बहुत किस्तियां देख के लिया, देख इधर देख ਦਵਾਵਾ ਦਿੰਦਾ ਉਹ ਉੱਥੇ ਝੂਟੇ ਲੱਗੇ ਨੇ ਹਨਾ। ਦੁਪਹਿਰੇ ਤਾਂ ਦਿਸਦਾ ਕਲੀਅਰ, ਇਸ ਵੇਲੇ ਨਹੀਂ ਦਿੰਦਾ ਸਾਰੇ। ਸਾਰੀਆਂ ਕਿਸ਼ਤੀਆਂ ਲੈਣੇ ਝੂਟੇ, ਇੱਕ ਤੇ ਲੈ ਲੈ ਆ ਚਲਾਉਣੇ। ਆ ਜਾ ਯਾਰ, ਆ ਜਾ, ਡਰਦਾ ਹਰ ਡਰਦਾ। ਆ ਜਾ, ਝੂਟਾ ਦਵਾ ਕੇ ਲਿਆਉਣਾ ਮੈਂ ਇਹਨੂੰ। ਨਹੀਂ ਆ ਜਾ ਚੰਗਾ। ਖਾ ਲੈਣੇ ਕੁਛ, ਬੈਠੋ ਤਾਂ ਸਹੀ, ਪਹਿਲਾਂ ਦੇਖਦੇ ਆ। ਸੋ ਲਓ ਜੀ ਹੁਣ ਆਪਾਂ ਸ਼ਾਪ ਤੇ ਆ ਗਏ। ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਉਹ ਦੇਖ ਕੇ ਵੀ ਮੈਂ ਆਪਣੀ ਕਿਚਨ ਲਈ ਹੈ ਜਿਹੜੀ ਕਿਹੜੀ ਚੀਜ਼ ਲੈਣੀ ਹੈ। ਸੋ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਵੀ ਮੇਰੇ ਕਿਚਨ ਦੇ ਵਿੱਚ ਹੈ ਜਿਹੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਰੱਖੀਆਂ ਹੋਣ, ਤੇ ਮੈਂ ਆਪਣੀ ਕਿਚਨ ਨੂੰ ਹੈ ਜਿਹੜਾ ਵਧੀਆ ਤੋਂ ਵਧੀਆ ਬਣਾਵਾਂ। ਸੋ ਕੋਸ਼ਿਸ਼ ਕਰਦੀ ਹਾਂ ਹਰ ਇੱਕ ਚੀਜ਼ ਬਣਾਉਣ ਦੀ। ਦੇਖੋ ਇੱਥੇ ਕਿੰਨੇ ਸੋਹਣੇ ਸੋਹਣੇ ਡਿਨਰ ਸੈੱਟ ਪਏ ਨੇ। ਸੋ ਆਪਾਂ ਸ਼ਾਪਿੰਗ ਕਰ ਲੈਂਦੇ ਹਾਂ ਜੀ। ਇੱਕ ਇਹ ਹੈਗਾ 1290 ਦਾ ਜੀ। ਅੱਛਾ ਤੇ ਨਾ ਸੌਰੀ 5290 ਦਾ। ਇਹਨਾਂ ਦਾ ਕਿਉਂ ਇੰਨਾ ਫਰਕ ਹੈ ਜੀ? ਬਾਰੇ ਥੋੜਾ ਚੌੜਾ ਹੋ ਗਿਆ ਜੀ। ਅੱਛਾ ਜੀ। ਥੋੜਾ ਜਿਹਾ ਇਹਨਾਂ ਦਾ ਪਤਾ ਚੱਕਰ ਕੀ ਆ, ਚੁੱਲ੍ਹੇ ਤਾਂ ਉਹੀ ਕੰਮ ਕਰਨਾ ਹੈ ਹੋ ਗਿਆ ਨਾ, ਉਹ 3690 ਦਾ। ਹਾਂ ਉਹ ਪ੍ਰਾਸ ਦੇ ਬਰਨਰ ਕਹਿੰਦੇ ਵਧੀਆ ਰਹਿੰਦੇ ਆ। ਵੀ ਮੇਰੀ ਗੱਲ ਸੁਣੋ, ਜਿਹੜੇ ਆ ਚੀਜ਼ ਆ ਕਿੰਨੇ ਰੇਂਜ ਚ ਗਏ? 3800। ਇਹਦੇ ਬਰਨਰ ਉਹ 5 ਸਾਲਾਂ ਦੀ ਗਾਰੰਟੀ ਵਾਲੇ ਆ ਜੀ। ਇਹ ਹਾਂ 5 ਸਾਲ ਦੀ ਗਾਰੰਟੀ ਵਾਲੇ। ਅੱਛਾ ਇੱਕ ਗੱਲ ਸੁਣੋ ਮੈਡਮ, 5 ਸਾਲ ਦੀ ਬਰਨਰ ਦੀ ਵਾਰੰਟੀ ਹੈ। ਠੀਕ ਹੈ ਜੀ। 1 ਸਾਲ ਦੀ ਸ਼ੀਸ਼ੇ ਦੀ ਵਾਰੰਟੀ ਵੀ ਹੈ। ਮੰਨ ਲਓ 1 ਸਾਲ ਸ਼ੀਸ਼ਾ ਬ੍ਰੇਕ ਹੁੰਦਾ ਤਾਂ ਕੰਪਨੀ ਸੀ ਉਹ ਪਰਚੇਜ ਕਰੇ। ਮੰਨ ਲਓ ਇਹਦੀ ਫਰਕ ਇਹ ਹੈ, ਦੇਖੋ ਅੱਛਾ ਚੜਾਈ ਵਾਸਤੇ ਚੜਾਈ ਵਾਲੀ ਠੀਕ ਹੈ। ਇਹਦਾ ਬਰਨਰ ਵੱਡਾ ਹੋ ਗਿਆ। ਠੀਕ ਹੈ। ਬਾਕੀ ਬਰਨਰ ਦਾ ਸਟਾਈਲ ਬਟਨ ਵਾਲਾ ਸਟਾਈਲ ਦਾ ਫਰਕ ਪੈ ਜਾਂਦਾ।
ਚਲੋ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਨੀਚੇ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਿਓ। ਥੈਂਕ ਯੂ ਸੋ ਮੱਚ ਜੀ।